केपीडी न्यूज हक सच और इंसाफ की आवाज। केपीडी न्यूज हक सच और इंसाफ की आवाज। ਜਲੰਧਰ ਮਿਊਂਸੀਪਲ ਕਾਰਪੋਰੇਸ਼ਨ ਦੀ ਟੀਮ ਨੇ ਅੱਜ ਜਲੰਧਰ ਵਿੱਚ ਵੱਖ-ਵੱਖ ਦੁਕਾਨਾਂ ਵਿੱਚ ਚੈਕਿੰਗ ਕੀਤੀ ਅਤੇ ਪਲਾਸਟਿਕ ਦੇ ਬੈਗ ਯੂਜ਼ ਕਰਨ ਵਾਲੀਆਂ 5 ਦੁਕਾਨਾਂ ਦੇ ਚਲਾਨ ਵੀ ਕੱਟੇ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਮੋਨਿਕਾ ਸੇਖੜੀ ਨੇ ਦੱਸਿਆ ਕਿ ਅੱਜ ਸਾਡੀ ਟੀਮ ਸ਼੍ਰੀਮਤੀ ਸੁਨੀਤਾ ਅਬਰੋਲ ਜੀ ਦੀ ਅਗਵਾਈ ਹੇਠ ਵੱਖ-ਵੱਖ ਦੁਕਾਨਾਂ ਵਿੱਚ ਚੈਕਿੰਗ ਕਰਨ ਪਹੁੰਚੀ। ਉਹਨਾਂ ਦੱਸਿਆ ਕਿ ਜ਼ਿਆਦਾਤਰ ਦੁਕਾਨਾਂ ਵਿੱਚ ਸਾਨੂੰ ਸਾਫ਼ ਸਫਾਈ ਮਿਲੀ ਅਤੇ ਇਹਨਾਂ ਦੁਕਾਨਦਾਰਾਂ ਵੱਲੋਂ ਪਲਾਸਟਿਕ ਦੇ ਬੈਗ ਦੀ ਵਰਤੋਂ ਵੀ ਨਹੀਂ ਪਾਈ ਗਈ। ਉਹਨਾਂ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਸ਼ਹਿਰ ਵਿੱਚ ਸਾਫ਼ ਸਫਾਈ ਦਾ ਧਿਆਨ ਦੇਣ ਅਤੇ ਪਲਾਸਟਿਕ ਦੇ ਬੈਗ ਦੀ ਵਰਤੋਂ ਨਾ ਕਰਨ। ਜਲੰਧਰ ਤੋਂ ਰਵੀ ਗਿੱਲ ਅਤੇ ਸਾਹਿਲ ਮਲਹੋਤਰਾ ਦੀ ਰਿਪੋਰਟ। ਹਾਂਜੀ, ਕੀ ਨਾਮ ਆਪਣਾ? ਮੈਂ ਮੋਨਿਕਾ ਸੇਖੜੀ, SI ਮਿਊਂਸੀਪਲ ਕਾਰਪੋਰੇਸ਼ਨ ਜਲੰਧਰ। ਅੱਜ ਸਾਡੀ ਕਾਰਪੋਰੇਸ਼ਨ ਦੀ ਟੀਮ ਡਾਕਟਰ ਸੁਮਿਤਾ ਅਬਰੋਲ ਦੀ ਅਧਿਅਕਸ਼ਤਾ ਦੇ ਵਿੱਚ ਅਤੇ ਨਾਲ ਸਾਡੇ 2 CSI ਔਰ SI ਨਰੇਸ਼ ਜੀ, ਉਹਨਾਂ ਦੀ ਅਧਿਅਕਸ਼ਤਾ ਵਿੱਚ ਨਾਲ ਸਾਡੇ SI ਸੰਜੀਵ ਕਾਲੀਆ ਜੀ ਨਾਲ ਆਏ ਨੇ। ਮੋਸਟਲੀ ਪਾਇਆ ਗਿਆ ਕਿ ਦੁਕਾਨਦਾਰਾਂ ਨੇ ਜਿਹੜੇ ਪਲਾਸਟਿਕ ਬੈਗਸ ਹੈ ਉਹ ਯੂਜ਼ ਕਰਨੇ ਬੰਦ ਕਰ ਦਿੱਤੇ ਹੈ। ਜਿੱਥੇ ਜਿੱਥੇ ਗਏ ਹਾਂ ਕਾਫੀ ਸਾਫ਼ ਸਫਾਈ ਅੱਗੇ ਦੇ ਨਾਲ ਹੈਗੀ ਹੈ ਔਰ ਜਨਤਾ ਦੇ ਅੱਗੇ ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਕਿ ਇਸ ਸਾਫ਼ ਸਫਾਈ ਨੂੰ ਮੁਕੰਮਲ ਔਰ ਕਾਇਮ ਰੱਖਣ ਵਾਸਤੇ ਕਾਰਪੋਰੇਸ਼ਨ ਨੂੰ ਸਹਿਯੋਗ ਦੇਣ ਔਰ ਇਸ ਟਾਈਮ ਤੱਕ 5 ਚਲਾਨ ਪਲਾਸਟਿਕ ਬੈਗ ਦੇ ਕੱਟ ਚੁੱਕੇ ਹੈ ਅਤੇ ਨਾਲ ਹੀ ਕੰਪਾਊਂਡਿੰਗ ਫੀਸ ਜਿਹੜੀ ਹੈ ਉਹਨਾਂ ਦੀ ਲੈਣੀ ਪਈ ਹੈ। ਜਿਹੜੇ ਪਲਾਸਟਿਕ ਬੈਗ ਤੁਸੀਂ ਕਹਿੰਦੇ ਚਲਾਨ ਕੱਟ ਰਹੇ ਹਾਂ, ਉਹ ਜਿਹੜੇ ਪੈਕਿੰਗ ਵਾਲੇ ਬੈਗ ਹੈ ਉਹਦਾ ਵੀ ਚਲਾਉਣਾ ਹੈ? ਉਹਦਾ ਪੈਕਿੰਗ ਵਾਲੇ ਬੈਗ ਦਾ ਨਹੀਂ ਹੈ ਜੀ ਸਰ। ਅਤੇ ਮੈਮ ਕਿੱਥੇ ਕਿੱਥੇ ਕਾਰਵਾਈ ਕੀਤੀ ਗਈ ਜੀ? ਕਾਰਵਾਈ ਜਿਹੜੀ ਹੈਗੀ ਹੈ ਕ੍ਰਿਮਿਕਾ ਵਾਲਿਆਂ ਦੇ ਗਏ ਸੀਗੇ, ਕਲਾਸਿਕ ਸਵੀਟਸ ਵਾਲਿਆਂ ਦੇ ਗਏ ਹੈ। ਮਤਲਬ ਤਕਰੀਬਨ ਸਾਫ਼ ਸਫਾਈ ਹੈ, ਕੋਈ ਅੱਗੇ ਮਤਲਬ ਇਹ ਨਹੀਂ ਹੈਗਾ ਨਾ ਪਲਾਸਟਿਕ ਬੈਗ ਮਿਲੇ ਹੈ, ਕਾਫੀ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪਿਆ। ਦੇਸ਼ ਵਿਦੇਸ਼ ਔਰ ਆਪਣੀ ਸ਼ਹਿਰ ਕੀ ਲੋਕਲ ਖਬਰ ਕੇ ਲਿਏ ਹਮਾਰੇ ਚੈਨਲ ਕੋ ਸਬਸਕ੍ਰਾਈਬ ਜ਼ਰੂਰ ਕਰੇ ਔਰ ਘੰਟੀ ਕੇ ਬਟਨ ਕੋ ਜ਼ਰੂਰ ਦਬਾਏ। ਆਪਕਾ ਮਨਪਸੰਦ ਨਿਊਜ਼ ਚੈਨਲ KPD ਨਿਊਜ਼ ਹਕ ਸੱਚ ਔਰ ਇਨਸਾਫ਼ ਕੀ ਆਵਾਜ਼ ਆਪਕੋ ਰੱਖੇ ਸਭ ਸੇ ਆਗੇ।